सब्सक्राइब करें हमारा ऑफिशियल यूट्यूब चैनल और बेल आइकन दबाकर पाएं सभी नोटिफिकेशन। सत श्री अकाल जी, मैं हाँ परमीत कौर वालिया, पंजाब एक्सप्रेस देख रहे सारे दर्शकों का बहुत बहुत स्वागत है। लवेंगे सारिया पंजाब दियां वड़ियां ते अहम खबरां, वध्यां पहली खबर वल। चंडीगढ़ के पंजाब भवन च अज सिक्ख्या मंत्री ओपी सोनी ने अध्यापक संघर्ष कमेटी नाल बैठक की थी। उन्होंने कहा है कि अध्यापकों की सारिया गल्लां सुनिया जाणगियां ते बर्खास्त किए गए अध्यापकों जल्द ही बहाल भी किया जाएगा ते सीएम कैप्टन अमरिंदर सिंह दे नाल भी बैठक की जाएगी। तो इस नाल ही अध्यापक संघर्ष कमेटी के प्रधान का कहना है कि कच्चे अध्यापकों पक्का भी जल्द ही किया जाएगा। अज संघर्ष कमेटी जी बनी है, उन्होंने मीटिंग सी, सो काफ़ी मसले जोड़े ने असी हल सोल्व हो गए हैं। एक असी करना सीएम साहब की जेडे असी डिपार्टमेंट वालों जिन्हें भी इन्होंने कुछ डिमांड से वो असी सारिया कीतिया ने रिव्यू किया, पिछले भी कुछ मनिया से हूँ जोड़े 51-78 जोड़े सस्पेंड किए जो मसले से सारे वो अज असी सोल्व किए हैं। एक रह गया सीएम साहब की मीटिंग जी, अज ही इन्हों टाइम जोड़ा मैं सीएम साहब के दफ्तर जाके लैके तो मीटिंग करवानी है। बाकी कोई जी गल नहीं, सारा सिस्टम ठीक है, बच्चों के पेपर ने एग्जाम ने, सो मैं भी रिक्वेस्ट की है कि बच्चों के भविख में असी वेखते हुए कोई भी योजना स्टैप ना लीए जिन्हों का बच्चों का नुकसान हो। सो मेरी गल इना मन्ने ने, सारे मन्ने ने। देखो अज की मीटिंग है जी साड़ी हुई अध्यापक संघर्ष कमेटी के वलों हुई है। असी पंजाब समुचे अध्यापकों ने एक अध्यापक संघर्ष कमेटी के झंडे हेठ कट्ठे हुए हैं। मीटिंग दे विच साडे कोल सब तो अहम जिहड़ी मंग हैगी आ उहदे विच कच्चे अध्यापकों नूं पक्के कराउण दी आ, जां एसएस रमसा दी जिहनां दी तनखाह कटौती कीती आ उहनां दी तनखाह नूं पूरियां कराउण दी आ। जिहड़ी अज दी मीटिंग आ उस संघर्ष दे दौरान जिन्नियां विक्टिमाइजेशनां होईआं सी मंच ते मोर्चे दे संघर्ष दौरान पिछले साल एक साल के दौरान जिन्नियां भी विक्टिमाइजेशनां होईआं उह मंत्री जी ने कहा कि अज उह सारियां विक्टिमाइजेशनां दा एक जनरल लैटर लिख जाए, उह सारियां रद्द होणगीआं। तो उस तो बाद अध्यापकों जिन्हें ने क्लिक नहीं किया भी उन्होंने पूरी तनखा मिलेगी। तो कंप्यूटर अध्यापक ज होर जिन्या भी होर मंगा है, एक पीपी मोड़ के जोड़े अध्यापक हैं जिन्होंने टर्मीनेट किया हो बहाल किया जाएगा। अज सीएम कैप्टन अमरिंदर सिंह ने तीजे पड़ा अधीन किसानों नूं वड्डी राहत दी। अज उन्होंने किसानों नूं सर्टिफिकेट वंडे ते नाल ही सिंचाई योजना का उद्घाटन किया ते उस दे नाल ही श्री आनंदपुर साहिब च डिवेलपमेंट अथॉरिटी बनाए जाने का भी ऐलान किया। उत्थे संबोधन करदे उन्होंने कहा कि केंद्र नूं कई बार मदद मांगी गई है पर केंद्र ध्यान देने रही ते स्वामीनाथन रिपोर्ट नूं लागू करन दा भी मंग की गई सी। उन्होंने यह भी कहा कि केंद्र नूं किसानों बारे सोचना चाहिए है ते नाल ही उन्होंने यह भी कहा कि बच्चों के भविख लई किसान पराली नूं ना साड़न। जो आज इतने सारा कुछ
पूरा पैसा जो किसानी ने अपने घर खाली है अपने खेतीबाड़ी खर्चे बढ़ रहे हैं आमदन घट है और जीवन जा रहे हैं तकलीफा बढ़िया जा रही ने और ये असि बार बार कहते हैं सेंटर बैठे हैं कि तुम सारी मदद करो पंजाब के को पहला ही जी सारे को पहला हुकूमत से 2 लाख करोड़ रुपया छड़ के गए हैं कर्जे और असं ये बावजूद ये पैसा इकट्ठा करके असं दे रहे हैं लेकिन सरकार को क्या सेंटर को कि तुम सारी मदद करो। पटियाला च अज किसानां दा कर्जा मुआफ किया गया। पंजाब सरकार वालों ब्रह्म महिंद्रा मुख मेहमान दे तौर ते रहे। उन्होंने किसानों की कर्जा मुआफ करन दी रसम अदा करी। मीडिया नाल गल करदे उन्होंने कहा कि अज 800 तो ज्यादा किसानों का कर्जा मुआफ किया गया। उत्थे उन्होंने यह भी कहा कि जो लोग कर्जा मुआफी नूं लैके राजनीति चमकाउण लई लगे ने यह सही नहीं है। पंजाब सरकार ने असल च किसानों का कर्जा मुआफ किया। तीसरी फेज ਵਿੱਚ ਕੋਆਪਰੇਟਿਵ ਬੈਂਕਾਂ ਦਾ ਕਰਜ਼ਾ ਮਾਫ਼ ਕੀਤਾ ਗਿਆ ਜਿਹੜਾ ਪੰਜਾਬ ਦੇ ਵਿੱਚ 891 ਕਰੋੜ ਦਾ ਪਟਿਆਲਾ ਜ਼ਿਲ੍ਹੇ ਦੇ ਵਿੱਚ ਜੇ ਆਪਾਂ ਲਾਈਏ ਤਾਂ ਉਹ 100 ਕਰੋੜ ਦਾ ਔਰ ਮੇਰੀ ਆਪਣੀ ਕੌਨਸਟੀਚੁਐਂਸੀ ਦੇ ਜਿਹੜੇ 870 ਲਾਭਪਾਤਰੀ ਨੇ ਉਹਨਾਂ ਦਾ 7 ਕਰੋੜ 12 ਲੱਖ ਦਾ ਇੱਕ ਬਹੁਤ ਵੱਡੀ ਗੱਲ ਹੈ। ਇਹ ਸਾਰੇ ਹਿੰਦੁਸਤਾਨ 'ਚ ਪੰਜਾਬ ਦਾ ਜਿਹੜਾ ਕਰਜ਼ਾ ਮਾਫ਼ੀ ਦਾ ਮਾਡਲ ਹੈ ਉਹਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਔਰ ਇਸ ਗੱਲ ਨੂੰ ਦੂਜੀਆਂ ਸਟੇਟਾਂ ਵਾਲੇ ਆ ਕੇ ਦੇਖਣਾ ਚਾਹੁੰਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਹੁਣੇ ਕਿਸ ਤਰੀਕੇ ਨਾਲ ਕਿਸ ਸੱਚੇ ਢੰਗ ਨਾਲ ਟੋਟਲ ਹੋ ਗਿਆ ਜੀ 3 ਫੇਜ਼ ਦਾ ਇਹ ਹੋਣਾ ਚਾਹੀਦਾ 6700 ਕਰੋੜ ਸੀਗਾ ਅੱਜ ਦਾ ਮਿਲਾ ਕੇ 6700+ ਕਿੰਨਾ ਹੋਇਆ। ਉੱਥੇ ਪੰਜਾਬ ਸਰਕਾਰ ਨੇ ਸਮਾਣਾ ਦੇ 5000 ਦੇ ਕਰੀਬ ਕਿਸਾਨਾਂ ਨੂੰ ਕਰਜ਼ ਮੁਆਫੀ ਦੇ ਸਰਟੀਫਿਕੇਟ ਵੰਡੇ ਤੇ 2 ਏਕੜ ਤੋਂ 5 ਏਕੜ ਵਾਲੇ ਕਿਸਾਨਾਂ ਦੀ ਦੂਜੀ ਕਿਸ਼ਤ ਜਾਰੀ ਕਰ ਸਰਟੀਫਿਕੇਟ ਵੰਡੇ ਗਏ। ਸਮਾਣਾ ਵਿਧਾਨ ਸਭਾ ਹਲਕੇ ਦੇ ਵਿਧਾਇਕ ਰਾਜਿੰਦਰ ਸਿੰਘ ਤੇ ਵਿਧਾਇਕ ਨਿਰਮਲ ਸਿੰਘ ਨੇ ਕਿਹਾ ਕਿ ਕਿਸਾਨਾਂ ਦੀ ਹਰ ਸਮੱਸਿਆ ਨੂੰ ਮੁੱਖ ਰੱਖਿਆ ਜਾਵੇਗਾ ਤਾਂ ਕਿ ਪੰਜਾਬ ਦਾ ਕਿਸਾਨ ਖੁਸ਼ਹਾਲ ਜੀਵਨ ਬਤੀਤ ਕਰ ਸਕੇ। ਕਰਜ਼ਾ ਰਾਹਤ ਯੋਜਨਾ ਦੇ ਤਹਿਤ ਇਹ ਸਾਡਾ ਤੀਜਾ ਪੜਾਅ ਹੈਗਾ ਜਿੱਥੇ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਕੋਈ ਤਕਰੀਬਨ 10,000 ਕਰੋੜ ਰੁਪਇਆ ਅਸੀਂ ਦੇ ਰਹੇ ਹੈਗੇ ਹਾਂ। ਅੱਜ ਇਕੱਲੇ ਸਮਾਣੇ ਦੇ ਵਿੱਚ ਕੋਈ ਤਕਰੀਬਨ 2400 ਕਿਸਾਨਾਂ ਵਾਸਤੇ ਅਸੀਂ 21 ਕਰੋੜ ਤੋਂ ਜ਼ਿਆਦਾ ਅੱਜ ਸਾਡੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰ ਰਹੇ ਹਾਂ। ਇਹ ਸਾਡਾ ਤੀਜਾ ਪੜਾਅ ਹੈਗਾ। ਇਸ ਤੋਂ ਪਹਿਲਾਂ ਅਸੀਂ 5.25 ਕਰੋੜ ਰੁਪਇਆ ਇੱਕ ਥਾਂ 'ਤੇ ਮਿਆਲਾ ਵਿਖੇ ਪ੍ਰੋਗਰਾਮ ਕੀਤਾ ਸੀ ਉੱਥੇ ਕੀਤਾ ਅਤੇ 14.75 ਕਰੋੜ ਤੁਹਾਡੇ ਯਾਦ ਹੋਊਗਾ ਭਵਾਨੀਗੜ੍ਹ ਸਾਡੇ ਕਿਸਾਨ ਗਏ ਸੀ ਅਸੀਂ 20 ਕਰੋੜ ਰੁਪਇਆ ਪਹਿਲਾਂ ਕਰ ਚੁੱਕੇ ਹਾਂ ਤਾਂ ਤਕਰੀਬਨ 42-43 ਕਰੋੜ ਰੁਪਇਆ ਅੱਜ ਸਿੱਧਾ ਹਲਕੇ ਸਮਾਣੇ ਦੇ ਕਿਸਾਨਾਂ ਨੂੰ ਸਿੱਧਾ ਜਾ ਚੁੱਕਿਆ ਹੋਊਗਾ। ਇਕੱਲਾ ਇਹੀ ਨਹੀਂ ਹੈਗਾ ਤੁਹਾਨੂੰ ਯਾਦ ਹੋਊਗਾ ਗੜੇਮਾਰੀ ਹੋਈ ਸੀ ਅਸੀਂ 11 ਕਰੋੜ ਰੁਪਇਆ ਉਹਦਾ ਦਿੱਤਾ। ਉੱਥੇ ਅੱਜ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਨੰਦਪੁਰ ਸਾਹਿਬ ਪਹੁੰਚੇ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ 'ਚੋਂ ਨਤਮਸਤਕ ਹੋਏ ਅਤੇ ਉਹਨਾਂ ਦੇ ਨਾਲ ਪੰਜਾਬ ਵਿਧਾਨ ਸਭਾ ਸਪੀਕਰ ਵੀ ਮੌਜੂਦ ਰਹੇ। ਜਥੇਦਾਰ ਗਿਆਨੀ ਰਘੁਵੀਰ ਸਿੰਘ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ। ਨਾਲੇ ਕੈਪਟਨ ਨੇ ਵਿਰਾਸਤ ਏ ਖਾਲਸਾ ਦਾ ਵੀ ਦੌਰਾ ਕੀਤਾ। ਉੱਥੇ ਗਿਆਨੀ ਰਘੁਵੀਰ ਸਿੰਘ ਨੇ ਦੱਸਿਆ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਸਮੱਸਿਆਵਾਂ ਨੂੰ ਹੱਲ ਕਰਨ ਦੀ ਗੱਲ ਕੀਤੀ ਹੈ। ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਦੇ ਧਰਤੀ 'ਤੇ ਆਏ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਉਹਨਾਂ ਨੇ ਦਰਸ਼ਨ ਕੀਤੇ ਨੇ, ਉਪਰੰਤ ਸਾਡੇ ਕੋਲ ਇੱਥੇ ਸਾਡੇ ਦਫ਼ਤਰ ਵਿੱਚ ਆ ਕੇ ਅਤੇ ਉਹ ਮਿਲਣ ਵਾਸਤੇ ਆਏ ਸਨ। ਔਰ ਜਿਹੜੀਆਂ ਸ਼ਹਿਰ ਦੀਆਂ ਮੁਸ਼ਕਲਾਂ ਨੇ ਜਾਂ ਸ਼ਹਿਰ ਨੂੰ ਆਉਣ ਵਾਲੇ ਜਿਹੜੇ ਰਸਤੇ ਨੇ ਜਿਨ੍ਹਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਕਰਨ ਵਾਸਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਔਰ ਹੋਰ ਸਥਾਨਾਂ 'ਤੇ ਆਉਂਦੀਆਂ ਨੇ, ਉਹ ਰਸਤਿਆਂ ਦੀ ਬੜੀ ਇੱਥੇ ਪ੍ਰੋਬਲਮ ਹੈ। ਖਾਸ ਕਰਕੇ ਗੜ੍ਹ ਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਆਉਣ ਦਾ ਜਿਹੜਾ ਰਸਤਾ ਹੈ ਉਹਦੀ ਹਾਲਤ ਇੰਨੀ ਕੁ ਜ਼ਿਆਦਾ ਖਰਾਬ ਹੈ ਕਿ ਉੱਥੇ ਕੋਈ 2-ਵੀਲਰਸ 'ਤੇ ਵੀ ਜਿਹੜਾ ਉਹ ਸਫ਼ਰ ਨਹੀਂ ਕਰ ਸਕਦਾ। ਇਸ ਕਰਕੇ ਸੰਗਤ ਨੂੰ ਅਨੰਦਪੁਰ ਸਾਹਿਬ ਆਉਣ ਵਾਸਤੇ ਬਹੁਤ ਲੰਬਾ ਰਸਤਾ ਤੈਅ ਕਰਕੇ ਅਤੇ ਫਿਰ ਪਹੁੰਚਣਾ ਪੈਂਦਾ। ਔਰ ਸ਼ਹਿਰ ਦੀ ਜਿਹੜੀ ਮੇਨ ਐਂਟਰੈਂਸ ਨੇ ਉਹਨਾਂ ਵਾਸਤੇ ਕਿਹਾ ਗਿਆ ਹੈ ਕਿ ਉਹ ਉਹਨਾਂ ਦੀ ਜਿਹੜੀ ਸੋਹਣੀ ਦਿੱਖ ਬਣਾਈ ਜਾਏ ਤਾਂ ਕਿ ਸ਼ਹਿਰ ਦੇ ਅੰਦਰ ਆਉਣ ਵਾਲੇ ਸ਼ਰਧਾਲੂ ਜਿਹੜੇ ਨੇ ਉਹਦਾ ਚੰਗਾ ਇੰਪ੍ਰੈਸ਼ਨ ਉਹਨਾਂ 'ਤੇ ਜਾਵੇ। ਔਰ ਤੀਸਰਾ, ਅਨੰਦਪੁਰ ਸਾਹਿਬ ਦੀ ਸਾਫ਼ ਸਫਾਈ ਬਾਰੇ ਕਿਹਾ ਗਿਆ ਹੈ ਕਿ
आनंदपुर साहब की साफ सफाई वाल लबोरटरी ब्लाक ने सड़कां ने गलियां ने उसकी साफ सफाई वाल उचे उचे तौर पर ध्यान दिया जाए। 2019 दी चोणां नूं लैके सारी पार्टियां जोरां शोरां नाल जुट गईआं ने। उत्थे पंजाब कांग्रेस ने भी तैयारियां शुरू कर दित्तियां ने। चंडीगढ़ च कांग्रेस सूबा प्रधान सुनील जाखड़ ने सारे जिला प्रधानां नाल बैठक की। सुनील जाखड़ ने सारे जिलों का हाल जाने। उत्थे बैठक च आने वाले लोकसभा चोणां नूं लैके जिम्मेवारियां भी वंडियां गईआं। सारे जिहड़े पीसीसी प्रधान है, नवें जिहड़े प्रधान बने है, उन्हां सारिआं नूं अज इत्थे बुला के सारिआं नाल उन्हां नूं वधाई देण वास्ते ਉਹਨਾਂ ਸਾਰਿਆਂ ਨਾਲ ਜਿਹੜਾ ਮਿਸ਼ਨ 13 ਮਿਸ਼ਨ 13 ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਅਨਾਊਂਸ ਕੀਤਾ ਸੀਗਾ 2019 ਦੇ ਪਾਰਲੀਮੈਂਟੀ ਚੋਣਾਵਾਂ ਨੂੰ ਲੈ ਕੇ 13 ਦੀਆਂ 13 ਸੀਟਾਂ ਪੰਜਾਬ ਕਾਂਗਰਸ ਦੀ ਝੋਲੀ ਦੇ ਵਿੱਚ ਪਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਿਹੜਾ ਮਿਸ਼ਨ ਉਲੀਕਿਆ ਕਾਂਗਰਸ ਪਾਰਟੀ ਨੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਉਹਦੇ ਵਾਸਤੇ ਸਾਰੇ ਸਾਡੇ ਨਵੇਂ DCC ਦੇ ਪ੍ਰਧਾਨ ਹੈ ਜਿਹੜੇ ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨ ਵਾਸਤੇ ਆ ਮੀਟਿੰਗ ਬੁਲਾਈ ਗਈ। ਦੇਖੀਏ ਮੈਂ ਸਮਝਦਾ ਹੂੰ ਹਾਂ, ਨਾ ਸਿਰਫ ਉਨਸੇ ਆਨੇ ਸੇ ਕਾਂਗਰਸ ਪਾਰਟੀ ਕੇ ਕਾਰਯਕਰਤਾ ਮੇਂ ਨਈ ਜੋਸ਼ ਔਰ ਉਮੰਗ ਭਰੀ ਜਾਏਗੀ, ਬਲਕਿ ਮੈਂ ਸਮਝਦਾ ਹੂੰ, ਮੈਨੇ ਕੱਲ ਵੀ ਇਸ ਬਾਤ ਕੇ ਲਈ ਕਹਾ ਥਾ ਕਿ ਰਾਹੁਲ ਜੀ ਕੀ ਔਰ ਪ੍ਰਿਯੰਕਾ ਗਾਂਧੀ ਜੀ ਕੀ ਜੋ ਟੀਮ ਹੈ, ਇੱਕ ਡ੍ਰੀਮ ਟੀਮ ਕੇ ਤਰ੍ਹਾਂ ਰਾਜਨੀਤੀ ਕੋ ਇੱਕ ਨਈ ਦਿਸ਼ਾ ਨਈ ਮੋੜ ਕੀ ਤਰਫ ਲੈ ਕੇ ਜਾਏਗੀ ਔਰ ਬਿਲਕੁਲ ਉਨਕੇ ਪ੍ਰਿਯੰਕਾ ਜੀ ਕੇ ਰਾਜਨੀਤੀ ਮੇਂ ਆਨੇ ਸੇ ਮੈਂ ਸਮਝਦਾ ਹੂੰ ਵਿਪਕਸ਼ੀ ਦਲੋਂ ਖਾਸ ਤੌਰ ਪੇ BJP ਕੇ ਖੇਮੇ ਮੇਂ ਪੂਰੀ ਭਗਦੜ ਮਚੀ। ਅੱਜ ਸਾਬਕਾ ਕੇਂਦਰੀ ਮੰਤਰੀ ਪਰਨੀਤ ਕੌਰ, ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਨਾਲ ਨਾਭਾ ਪਹੁੰਚੀ। ਇੱਥੇ ਪਿੰਡ ਬਨੇਰੇ 'ਚ ਨਵੇਂ ਬਣੇ ਪੰਚਾਂ ਅਤੇ ਸਰਪੰਚਾਂ ਨਾਲ ਮੁਲਾਕਾਤ ਕੀਤੀ ਅਤੇ ਸਮਾਗਮ 'ਚ ਹਿੱਸਾ ਲੈ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦੇ ਹੋਏ ਪਰਨੀਤ ਕੌਰ ਨੇ ਹਰਸਿਮਰਤ ਕੌਰ ਬਾਦਲ 'ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪਹਿਲੇ ਹਰਸਿਮਰਤ ਕੌਰ ਬਾਦਲ ਆਪਣੀ ਪਾਰਟੀ ਨੂੰ ਸਾਂਭਣ, ਜਿਸ ਦਾ ਬੁਰਾ ਹਾਲ ਆਉਣ ਵਾਲੇ ਚੋਣਾਂ 'ਚ ਵੇਖਣ ਨੂੰ ਮਿਲੇਗਾ। ਉੱਥੇ ਸਾਧੂ ਸਿੰਘ ਧਰਮਸੋਤ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ। ਨਾਭੇ ਦੇ ਵਿੱਚ ਜਿਹੜੇ ਸਾਡੇ ਨਵੇਂ ਨਿਯੁਕਤ ਹੋਏ ਨੇ ਸਰਪੰਚ ਔਰ ਪੰਚ, ਇਹਨਾਂ ਦੇ ਲਈ ਪ੍ਰੋਗਰਾਮ ਰੱਖਿਆ ਹੋਇਆ MLA ਸਾਹਿਬ ਨੇ। ਉੱਥੇ ਉਹਨਾਂ ਨੂੰ ਵਧਾਈ ਦੇਣੀ ਹੈ ਕਿਉਂਕਿ ਉਹ ਨਵੇਂ ਆਏ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਨੀ ਔਰ ਵਿਸ਼ਵਾਸ ਦਿਲਾਉਣਾ ਕਿ ਅਸੀਂ ਸਾਥ ਹੈ ਉਹਨਾਂ ਦੇ ਔਰ ਉਹਨਾਂ ਦੇ ਜੋ ਵੀ ਕੰਮ ਹੋਣਗੇ ਉਹ ਵੱਧ ਤੋਂ ਵੱਧ ਕਰਵਾਉਣਾ। ਉਹ ਪਹਿਲੇ ਆਪਣਾ ਹੀ ਸੋਚ ਰਹੇ ਹਨ ਕੀ ਹਾਲ ਹੋਊਗਾ ਪੰਜਾਬ ਦੇ ਵਿੱਚ, ਫਿਰ ਦੂਜਿਆਂ ਦੀ ਗੱਲ ਕਰਨ। ਤਕਰੀਬਨ 70-75 ਪੰਚਾਇਤਾਂ ਨੇ ਔਰ 2 ਜਗ੍ਹਾ ਫੰਕਸ਼ਨ ਰੱਖੇ ਨੇ। ਮਹਾਰਾਣੀ ਸਾਹਿਬ ਆਏ ਨੇ, ਮਹਾਰਾਣੀ ਸਾਹਿਬ ਉਹਨਾਂ ਨੂੰ ਵਧਾਈ ਦੇਣਗੇ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਔਰ ਉਹਨਾਂ ਦੀ ਗੱਲਬਾਤ ਨਵੀਆਂ ਪੰਚਾਇਤਾਂ ਨੇ ਕਿਵੇਂ ਚੱਲਣਾ, ਕਿਵੇਂ ਜਿੰਨੀ ਸਾਡੀ ਲੋੜ ਆ, ਮਹਾਰਾਣੀ ਸਾਹਿਬ ਦੀ ਲੋੜ ਹੈ, ਸਰਕਾਰ ਦੀ ਲੋੜ ਆ, ਪੰਚਾਇਤਾਂ ਦੱਸਣਗੀਆਂ ਔਰ ਉਹਨਾਂ ਨਾਲ ਬੈਠ ਕੇ ਗੱਲ ਹੋਏ। HS ਫੁਲਕਾ ਨੂੰ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਾਣਾ KP ਸਿੰਘ ਨੇ ਤਲਬ ਕਰ ਦਿੱਤਾ ਹੈ ਅਤੇ ਹੁਣ ਉਹਨਾਂ ਨੂੰ 20 ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼ ਦਿੱਤੇ ਗਏ ਨੇ। ਖਬਰ ਹੈ ਕਿ ਕਿਸੇ ਵੀ ਦਿਨ HS ਫੁਲਕਾ ਦਾ ਅਸਤੀਫਾ ਮਨਜ਼ੂਰ ਹੋ ਸਕਦਾ ਹੈ ਅਤੇ ਜਾਣਕਾਰੀ ਦੇ ਦਈਏ ਕਿ ਫੁਲਕਾ ਨੇ ਆਪ ਪਾਰਟੀ ਦੇ ਵਿਧਾਇਕ ਦੀ ਪੋਸਟ ਤੋਂ ਅਸਤੀਫਾ ਦਿੱਤਾ ਸੀ ਅਤੇ ਹੁਣ ਉਹਨਾਂ ਨੇ ਆਪਣਾ ਵਕਤ ਤੋਂ ਸੰਗਠਨ ਸਿੱਖ ਸੇਵਕ ਆਰਮੀ ਨਾਂ ਤੋਂ ਬਣਾ ਲਿਆ। ਅੰਮ੍ਰਿਤਸਰ 'ਚ ਪੰਜਾਬ ਰੋਡਵੇਜ਼ ਦੇ ਪਨਬੱਸ ਦੇ ਮੁਲਾਜ਼ਮਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਚੱਕਾ ਜਾਮ ਲਗਾਇਆ। ਉਹਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ਼ ਰੋਸ ਪ੍ਰਦਰਸ਼ਨ ਕੀਤਾ। ਰੋਡਵੇਜ਼ ਮੁਲਾਜ਼ਮਾਂ ਨੇ ਦੱਸਿਆ ਹੈ ਕਿ ਸਰਕਾਰ ਨੇ ਸਾਡੀ ਮੰਗਾਂ ਨਹੀਂ ਮੰਨੀਆਂ ਤਾਂ ਰੋਸ ਨੂੰ ਹੋਰ ਵਧਾਵਾਂਗੇ ਅਤੇ ਇਸ ਜਾਮ ਦੇ ਚੱਕਰ 'ਚ ਯਾਤਰੀਆਂ ਨੂੰ ਵੀ ਕਾਫ਼ੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮੰਗਾਂ ਸਾਡੀਆਂ ਜੀ 2007 ਤੋਂ ਸਰਕਾਰ ਨੇ ਸਾਨੂੰ ਪਹਿਲਾਂ ਆਊਟਸੋਰਸਿੰਗ 'ਤੇ ਭਰਤੀ ਕੀਤਾ ਸੀ, ਉਹ ਸਾਡੇ ਜਿਹੜਾ 2014 'ਚ ਕੰਟਰੈਕਟ 'ਤੇ ਸਰਕਾਰ ਨੇ ਸਿੱਧੇ ਭਰਤੀ ਕੀਤੇ ਹਨ ਅਤੇ ਅੱਜ ਤੱਕ ਸਾਡਾ ਕੋਈ ਵਰਕਰ ਨਾ ਤਾਂ ਸਾਡੀ ਕੋਈ ਤਨਖਾਹ ਵਧਾਈ ਆ ਅਤੇ ਨਾ ਹੀ ਸਾਨੂੰ ਰੈਗੂਲਰ ਕੀਤਾ ਗਿਆ ਵਾ, ਜਿਸ 'ਤੇ ਰੋਸ ਵਜੋਂ ਯੂਨੀਅਨ ਨੇ ਜਿਹੜਾ ਮੰਗ ਪੱਤਰ ਸਰਕਾਰ ਨੂੰ ਦਿੱਤਾ ਆ, ਨੋਟਿਸ ਵੀ ਦਿੱਤੇ ਆ ਅਤੇ ਅੱਜ ਸਾਡੀ ਜਿਹੜੀ 2 ਘੰਟੇ ਦਾ ਸੰਕੇਤਕ ਹੜਤਾਲ ਆ 2 ਘੰਟੇ ਦੀ, ਪੰਜਾਬ ਦੇ ਜਿਹੜੇ ਵੱਡੇ ਬੱਸ ਸਟੈਂਡ ਆ ਜਿੱਦਾਂ ਅੰਮ੍ਰਿਤਸਰ ਆ, ਜਲੰਧਰ ਆ, ਲੁਧਿਆਣਾ, ਇਹ ਬੰਦ ਕੀਤੇ 2 ਘੰਟੇ ਵਾਸਤੇ 12 ਤੋਂ 2 ਅਸੀਂ ਅਤੇ ਸਰਕਾਰ ਨੂੰ ਸੰਕੇਤਕ ਹੜਤਾਲ ਕੀਤੀ ਆ ਕਿ ਸਾਡੀ ਕੋਈ ਮੀਟਿੰਗ ਸੱਦ ਕੇ ਹੱਲ ਕੀਤਾ ਜਾਏ। ਮੰਗਾਂ ਸਰ ਸਾਡੀਆਂ ਪੁਰਾਣੀਆਂ ਹੀ ਨੇ, ਕੋਈ ਨਵੀਂ ਮੰਗ ਨਹੀਂ ਗਿਆ, ਪੁਰਾਣੀਆਂ ਮੰਗਾਂ ਨੇ ਵੀ ਰੈਗੂਲਰ ਕਰੋ ਸਾਨੂੰ, ਜੋ ਠੇਕੇ 'ਤੇ ਰੱਖਿਆ ਹੋਇਆ ਸਰਕਾਰ ਨੇ ਇੱਕ ਲੁੱਟਣ ਦਾ ਬਹਾਨਾ ਬਣਾਇਆ ਠੇਕੇਦਾਰ ਰਾਹੀਂ, ਠੇਕੇਦਾਰ ਨੂੰ ਜੋ ਪ੍ਰੋਫਿਟ ਆ ਉਹ ਠੇਕੇਦਾਰ ਨੂੰ ਹੋ ਰਿਹਾ, ਸਾਨੂੰ ਸਾਡੀ ਮਿਹਨਤ ਦਾ ਮੁੱਲ ਨਹੀਂ ਮਿਲਦਾ। ਇਸੇ ਕਰਕੇ 2008 ਤੋਂ ਲੈ ਕੇ ਅਸੀਂ ਇਹ ਮੰਗਾਂ ਆਪਣੀਆਂ ਪ੍ਰਤੀ ਸਰਕਾਰ ਨੂੰ ਜਗਾਉਂਦੇ ਆਏ, ਪਰ ਸਰਕਾਰ ਪਹਿਲਾਂ ਜੇ ਅਕਾਲੀ ਭਾਜਪਾ ਸਰਕਾਰ ਸੀ ਉਦੋਂ ਵੀ ਸਾਡੀ ਕੋਈ
सुनवाई नहीं हुई। लारे लप्पे लाते सके भी मंगा ताड़ियाँ जायज़ ने, मंगा मंग मान लेंदे सी भी ये मंगा ताड़ियाँ ठीक ने पर लागू नहीं करते। जिन्ना चिर मंगा लागू नहीं करते उन्ना चिर सानू कोई मिलता नहीं, उन्ना चिर असीं पर इहो कोई करांगे। पंजाब च अज पनवेस मुलाजमान ने प्रदर्शन किया। मुलाजमान ने अपनी मंगा नूं लैके सरकार के खिलाफ जम के नारेबाजी की। मुलाजमान वालों बसा नूं जाम लगा के धरना दिता गया। इत्थे मुलाजमान ने दस्सिया कि धरना लगा के सरकार नूं नोटिस भेजा गया ते सरकार वल कोई भी ध्यान नहीं दिता जा रहा, जिस करके मुलाजमान नूं परेशानी का सामना करना पै रहा है। ਸਾਡਾ ਅੱਜ ਦਾ ਪ੍ਰੋਟੈਸਟ, ਅਸੀਂ 2 ਘੰਟੇ ਵਾਸਤੇ ਲੁਧਿਆਣਾ ਜਲੰਧਰ ਅਤੇ ਅੰਮ੍ਰਿਤਸਰ ਬੱਸ ਸਟੈਂਡ ਬੰਦ ਕਰਕੇ ਸਰਕਾਰ ਦੀਆਂ ਅਰਥੀਆਂ ਫੂਕ ਰਹੇ। ਸਾਡੀ ਹੜਤਾਲ ਨੇ ਜੀ, ਸਾਡੀਆਂ ਮੁੱਖ ਮੰਗਾਂ ਨੇ ਕਿ ਸਾਨੂੰ ਪੰਜਾਬ ਰੋਡਵੇਜ਼ ਪੱਕੇ ਕੀਤਾ ਜਾਵੇ, ਕਿਉਂਕਿ ਪਣ ਬੱਸ ਅਸੀਂ 2007 ਤੋਂ ਭਰਤੀ ਹਾਂ। ਉਸ ਤੋਂ ਬਾਅਦ 2014 'ਚ ਸਾਡੇ ਟੈਸਟ ਲੈ ਕੇ ਸਾਨੂੰ ਕੰਟੈਕਟ 'ਤੇ ਵੀ ਕੀਤਾ ਗਿਆ। ਕੁਛ ਮੁਲਾਜ਼ਮ ਕੰਟੈਕਟ 'ਤੇ, ਕੁਛ ਆਊਟਸੋਰਸਿੰਗ 'ਤੇ ਭਰਤੀ ਹੋਏ, ਉਹਨਾਂ ਸਾਰੇ ਮੁਲਾਜ਼ਮਾਂ ਨੂੰ ਰੋਡਵੇਜ਼ 'ਚ ਪੱਕਾ ਕੀਤਾ ਜਾਵੇ। ਦੂਸਰੀ ਮੰਗ ਹੈ ਸਾਡੀ ਕਿ ਸਾਡੇ 'ਤੇ ਬਰਾਬਰ ਕੰਮ ਬਰਾਬਰ ਤਨਖਾਹ ਦਾ, ਜੋ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਆ, ਉਹ ਲਾਗੂ ਕੀਤਾ ਜਾਵੇ, ਕਿਉਂਕਿ ਸਾਡੀਆਂ ਤਨਖਾਹਾਂ ਬਹੁਤ ਘੱਟ ਨੇ। ਸਰਕਾਰ ਆਪਣੇ ਜਾਂ ਤਨਖਾਹਾਂ ਵਧਾਉਣ ਵਾਲੀ, ਉਹਨਾਂ ਦੇ ਖਜ਼ਾਨੇ ਭਰੇ ਹੁੰਦੇ ਆ, ਉਹ ਆਪਣੀਆਂ ਤਨਖਾਹਾਂ ਵਧਾ ਲੈਂਦੇ ਆ ਮੰਤਰੀ ਨੇ ਜਿਹੜੇ, ਲੇਕਿਨ ਜਦੋਂ ਸਾਡੀ ਗੱਲ ਆਉਂਦੀ ਜਿਹੜੇ ਮਿਹਨਤ ਕਸ਼ ਲੋਕ ਨੇ ਉਹਨਾਂ ਦੀਆਂ ਤਨਖਾਹਾਂ ਵਧਾਉਣ ਵਾਲੀ ਸਰਕਾਰ ਖਜ਼ਾਨਾ ਖਾਲੀ ਦੀ ਦੁਹਾਈ ਪਾਉਂਦੀ ਆ। ਸਾਡੀ ਮੇਨ ਮੰਗ ਹੈ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ। ਤੀਸਰੀ ਮੰਗ ਹੈ ਸਾਡੀ ਕਿ ਜਿਹੜੀਆਂ ਰਿਪੋਰਟਾਂ ਦੀਆਂ ਨਜਾਇਜ਼ ਕੰਡੀਸ਼ਨਾਂ ਲਗਾ ਕੇ ਸਾਡੇ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢਿਆ ਗਿਆ, ਉਹ ਘਰਾਂ 'ਚ ਬੈਠੇ ਨੇ, ਉਹ ਕੰਡੀਸ਼ਨਾਂ ਰੱਦ ਕਰਕੇ ਸਾਡੇ ਮੁਲਾਜ਼ਮਾਂ ਨੂੰ ਨੌਕਰੀਆਂ 'ਤੇ ਲਿਆ ਜਾਵੇ ਵਾਪਸ। ਹਾਂਜੀ ਸਰ, ਕਿੱਥੋਂ ਆਏ ਜੀ, ਕੀ ਨਾਮ ਆ? ਚੰਡੀਗੜ੍ਹ ਤੋਂ ਵਿਨੇ। ਵਿਨੇ ਨਾਮ ਹੈ ਜੀ। ਅਤੇ ਅੱਜ ਹੜਤਾਲ ਹੈਗੀ, ਇਹਦੇ ਬਾਰੇ ਕੀ ਕਹੋਗੇ? ਕਾਫੀ ਦਿੱਕਤ ਹੋ ਰਹੀ ਸਾਨੂੰ। ਕਾਫੀ ਦਿੱਕਤ ਹੋ ਰਹੀ ਹੈ। ਕਿੱਥੇ ਜਾਣਾ ਤੁਸੀਂ? ਜਵਾਲਾ ਜੀ ਜਾਣਾ ਸੀ। ਜਵਾਲਾ ਜੀ ਹਿਮਾਚਲ ਜਾਣਾ? ਹਾਂ, ਹਿਮਾਚਲ ਜਾਣਾ ਸੀ। ਠੀਕ ਹੈ ਜੀ। ਅਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਵੇਟ ਕਰਦੇ ਨੂੰ? ਘੰਟਾ ਹੋ ਗਿਆ। ਇੱਕ ਘੰਟਾ ਹੋ ਗਿਆ? ਹਾਂਜੀ ਹਾਂਜੀ। ਠੀਕ ਹੈ ਜੀ। ਜਲੰਧਰ 'ਚ ਵੀ ਪਨਬੱਸ ਮੁਲਾਜ਼ਮਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ਼ ਪ੍ਰਦਰਸ਼ਨ ਕੀਤਾ। ਮੁਲਾਜ਼ਮਾਂ ਨੇ 2 ਘੰਟੇ ਲਈ ਚੱਕਾ ਜਾਮ ਕਰ ਨਾਅਰੇਬਾਜ਼ੀ ਕੀਤੀ, ਜਿਸ ਕਰਕੇ ਯਾਤਰੀਆਂ ਨੂੰ ਕਾਫ਼ੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉੱਥੇ ਪਨਬੱਸ ਮੁਲਾਜ਼ਮ ਜਸਬੀਰ ਸਿੰਘ ਨੇ ਦੱਸਿਆ ਕਿ ਸਰਕਾਰ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਵਾਅਦਾ ਜੋ ਕੀਤਾ ਸੀ ਉਸ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ, ਅਤੇ ਇਸੇ ਤਰੀਕੇ ਨਾਲ ਉਹ ਧਰਨੇ ਨੂੰ ਹੋਰ ਵਧਾਵਾਂਗੇ। ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੱਲ ਕਾਫ਼ੀ ਜਾਇਜ਼ ਅਤੇ ਹੱਕੀ ਮੰਗਾਂ ਹਨ, ਜੋ ਪੰਜਾਬ ਸਰਕਾਰ ਸੁਣਵਾਈ ਨਹੀਂ ਕਰਦੀ। ਕਈ ਵਾਰੀ ਮੀਟਿੰਗਾਂ ਦੇ ਵਿੱਚ ਮੰਗਾਂ ਮੰਨ ਕੇ ਮੁੱਕਰ ਚੁੱਕੀ ਆ, ਉਸ ਕਾਰਨ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਹੜਤਾਲਾਂ ਕਰਦੇ ਆ ਰਹੇ ਹਾਂ, ਗੇਟ ਰੈਲੀਆਂ ਕਰਦੇ ਆ ਰਹੇ ਹਾਂ, ਪਰ ਸਰਕਾਰ ਨਹੀਂ ਸੁਣਦੀ ਪਈ। ਅੱਜ ਅਸੀਂ 2 ਘੰਟੇ ਦਾ ਪ੍ਰੋਗਰਾਮ ਰੱਖਿਆ ਸੀ 12 ਤੋਂ 2, ਪੰਜਾਬ ਦੇ 3 ਮੇਨ ਬੱਸ ਸਟੈਂਡ ਬੰਦ ਕਰਕੇ ਅਤੇ ਪੰਜਾਬ ਦੇ ਜੋ 18 ਡਿਪੂ ਆ ਉਹਨਾਂ ਨੂੰ 6-6 ਡਿਪੂ ਕਨਵਰਟ ਕਰਕੇ, 6 ਡਿਪੂ ਜਲੰਧਰ, 6 ਡਿਪੂ ਲੁਧਿਆਣਾ ਅਤੇ 6 ਡਿਪੂ ਅੰਮ੍ਰਿਤਸਰ ਦੇ ਵਿੱਚ 2 ਘੰਟੇ ਲਈ ਬੱਸ ਸਟੈਂਡ ਬੰਦ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ 4-5-6 ਦੀ 3 ਦਿਨ ਦੀ ਸਾਡੀ ਹੜਤਾਲ ਆ, ਅਤੇ ਜੇ ਸਾਡੀਆਂ ਹੁਣ ਵੀ ਮੰਗਾਂ ਦਾ ਹੱਲ ਕੋਈ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਉਹ ਹੜਤਾਲ ਅਣਮਿੱਥੇ ਸਮੇਂ ਲਈ ਕਰ ਦਿੱਤੀ ਜਾਵੇ। ਅੱਜ ਮਾਨਸਾ 'ਚ ਡਾਕਟਰਾਂ ਅਤੇ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਲਗਾਇਆ ਗਿਆ। ਉਹਨਾਂ ਦੀ ਮੰਗ ਹੈ ਕਿ ਸਰਕਾਰ ਸਰਕਾਰੀ ਹਸਪਤਾਲ ਅਤੇ ਡਿਸਪੈਂਸਰੀਆਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਨਾ ਦੇਵੇ, ਇਸ ਕਰਕੇ ਅੱਜ ਉਹ ਸਰਕਾਰ ਦੇ ਖਿਲਾਫ਼ ਰੋਸ ਪ੍ਰਦਰਸ਼ਨ ਕਰ ਰਹੇ ਨੇ। ਮਾਨਸਾ 'ਚ ਅੱਜ ਸਿਵਲ ਹਸਪਤਾਲ ਦੇ ਸਿਹਤ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਅਤੇ ਕਿਸਾਨ ਯੂਨੀਅਨ ਨੇ ਸਰਕਾਰ ਦੇ ਖਿਲਾਫ਼ ਧਰਨਾ ਪ੍ਰਦਰਸ਼ਨ ਦਿੱਤਾ। ਉਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਨਾ ਸੌਂਪਿਆ ਜਾਵੇ, ਅਤੇ ਪਿਛਲੇ ਕਈ ਦਿਨਾਂ ਤੋਂ ਸਰਕਾਰ ਨੇ ਹਸਪਤਾਲ 'ਚ ਦਵਾਈਆਂ ਵੀ ਨਹੀਂ ਭੇਜੀਆਂ ਨੇ, ਅਤੇ ਜਿਸ ਕਰਕੇ ਮਰੀਜ਼ਾਂ ਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਜੱਸੀ ਕਤਲ ਕੇਸ 'ਚ ਅੱਜ 19 ਸਾਲ ਬਾਅਦ ਕਾਤਲਾਂ ਨੂੰ ਭਾਰਤ ਲੈ ਆਇਆ ਗਿਆ। ਜੱਸੀ ਦੇ ਕਾਤਲ, ਉਸਦੀ ਮਾਂ ਮਲਕੀਤ ਕੌਰ ਅਤੇ ਸੁਰਜੀਤ ਸਿੰਘ ਬਦੇਸ਼ਾ ਨੂੰ ਕੈਨੇਡਾ ਸਰਕਾਰ ਨੇ ਭਾਰਤ ਭੇਜਿਆ। ਉੱਥੇ ਸੰਗਰੂਰ ਪੁਲਿਸ ਨੇ ਨਵੀਂ ਦਿੱਲੀ ਹਵਾਈ ਅੱਡੇ ਤੋਂ ਦੋਵਾਂ ਨੂੰ ਹਿਰਾਸਤ 'ਚ ਲਿਆ। ਅਦਾਲਤ 'ਚ ਉਹਨਾਂ ਦੀ ਅੱਜ ਪੇਸ਼ੀ ਹੋਈ, ਅਤੇ ਜਿਸ 'ਚ ਅਦਾਲਤ ਨੇ ਦੋਵਾਂ ਨੂੰ ਟ੍ਰਾਂਜ਼ਿਟ ਰਿਮਾਂਡ 'ਤੇ ਭੇਜ ਦਿੱਤਾ। ਤੁਹਾਨੂੰ ਦੱਸ ਦਈਏ ਕਿ 1999 'ਚ ਜੱਸੀ ਨੇ ਭਾਰਤ ਆ ਕੇ ਆਪਣੇ ਪ੍ਰੇਮੀ ਸੁਖਵਿੰਦਰ ਸਿੰਘ ਨਾਲ ਵਿਆਹ ਕਰਾ ਲਿਆ ਸੀ, ਅਤੇ ਉਸੇ ਤੋਂ ਨਾਖੁਸ਼ ਉਸਦੀ ਹੀ ਮਾਂ ਅਤੇ ਮਾਮੇ ਨੇ ਦੋਵਾਂ 'ਤੇ ਹਮਲੇ ਦੀ ਸਾਜ਼ਿਸ਼ ਰਚੀ, ਜਿਸ 'ਚ ਬੇਟੀ ਤਾਂ ਨਹੀਂ ਬਚੀ ਪਰ ਸੁਖਵਿੰਦਰ ਸਿੰਘ ਬਚ ਗਿਆ। ਸੰਤੁਸ਼ਟੀ ਤਾਂ ਜੀ ਬਹੁਤ ਜ਼ਿਆਦਾ ਸੰਤੁਸ਼ਟੀ ਉਸ ਟਾਈਮ 'ਚ ਆਉਣੀ ਹੈ ਜਦੋਂ ਸਜ਼ਾ ਹੋ ਗਈ। ਨਹੀਂ, ਉਮੀਦ ਤਾਂ ਮੈਂ ਪਹਿਲਾਂ ਤੋਂ ਨਹੀਂ ਹਾਰੀ ਜੀ, ਉਮੀਦ ਤਾਂ ਮੈਨੂੰ ਪਹਿਲਾਂ ਤੋਂ ਸੀ, ਕਿਉਂਕਿ ਕੇਸ ਲੜਦਾ ਹਾਂ, 18 ਸਾਲ ਹੋ ਗਏ, ਇੰਨੇ ਕਾਸ਼ਟ ਸਜ਼ਾ, ਇੰਨੇ ਮੇਰੇ 'ਤੇ ਪਰਚੇ ਝੂਠੇ ਕਰਵਾਏ ਇਹਨਾਂ ਨੇ, ਪਰ ਮੈਂ ਹਾਰਿਆ ਨਹੀਂ ਗਾ। ਹਾਰਦਾ ਉਦੋਂ ਤੱਕ ਵੀ ਨਹੀਂ ਗਾ ਜਦ ਕਿਸੇ ਨੂੰ ਸਜ਼ਾ ਨਹੀਂ ਹੁੰਦੀ। ਲੁਧਿਆਣਾ 'ਚ ਰਾਜੀਵ ਗਾਂਧੀ ਦੇ ਬੁੱਤੇ ਕਾਲਕ ਮਿਲਣ ਮਾਮਲੇ 'ਚ ਅੱਜ ਜ਼ਿਲ੍ਹਾ ਅਦਾਲਤ 'ਚ ਆਰੋਪੀ ਗੁਰਦੀਪ ਸਿੰਘ ਗੋਸ਼ਾ ਅਤੇ ਮੀਤਪਾਲ ਸਿੰਘ ਦੁਗਰੀ ਦੀ ਜ਼ਿਲ੍ਹਾ ਅਦਾਲਤ 'ਚ ਸੁਣਵਾਈ ਹੋਈ, ਅਤੇ ਹੁਣ ਮਾਮਲੇ ਦੀ ਅਗਲੀ ਸੁਣਵਾਈ 26 ਜਨਵਰੀ ਨੂੰ ਕੀਤੀ ਜਾਵੇਗੀ। ਅਸੀਂ ਕਾਨੂੰਨ ਪਸੰਦ ਸ਼ਹਿਰੀ ਹੈ,
ਜਿਹੜਾ ਕੰਮ ਕਾਂਗਰਸ ਦੀ ਸ਼ਹਿ ਦੇ ਉੱਤੇ ਪੁਲਿਸ ਵਾਲਿਆਂ ਨੇ ਕੀਤਾ ਜਾਂ ਕੁਛ ਅਧਿਕਾਰੀ ਦੇ ਵਿੱਚ ਸ਼ਾਮਿਲ ਆ, ਬਿਲਕੁਲ ਅਸੀਂ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਪ੍ਰਕਿਰਿਆ ਚਲਾ ਰਹੇ ਹਾਂ, ਬਖਸ਼ੇ ਕੋਈ ਨਹੀਂ ਜਾਣਗੇ, ਕਿਉਂਕਿ ਪਰਮਾਤਮਾ ਦੀ ਕਹਿੰਦੇ ਪਰਮਾਤਮਾ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ ਆ, ਅਤੇ ਕਾਨੂੰਨ 'ਚ ਵੀ ਅਸੀਂ ਵਿਸ਼ਵਾਸ ਕਰਦੇ, ਦੋਨੋਂ ਤਰੀਕਿਆਂ ਦੇ ਨਾਲ ਇਹਨਾਂ ਨੂੰ ਮਾਰ ਪੈ ਰਹੀ ਹੈ। ਅੱਜ ਅਪਰੋਚਾ ਕਰ ਰਹੇ ਵੀ ਕਿਸੇ ਤਰੀਕੇ ਸਾਡੇ ਸਮਝੌਤੇ ਹੋ ਜਾਣ, ਪਰ ਜੋ ਕੀਤਾ ਅਸੀਂ ਉਹਦਾ ਇੱਟ ਦਾ ਜਵਾਬ ਪੱਥਰ ਨਾ ਦਿਆਂ। ਅੱਜ ਤਰੀਕ ਸੀਗੀ ਜੀ ਗੁਰਦੀਪ ਸਿੰਘ ਗੋਸ਼ਾ ਜੀ ਅਤੇ ਅਮੀਤਪਾਲ ਸਿੰਘ ਜੀ ਜਿਹੜਾ ਝੂਠਾ ਮੁਕੱਦਮਾ ਕਾਂਗਰਸ ਪਾਰਟੀ ਦੀ ਸ਼ਹਿ 'ਤੇ ਜਿਹੜੇ ਕਿ ਓਫੈਂਸ ਬਣਦੇ ਵੀ ਨਹੀਂ ਸੀ ਉਹਨਾਂ 'ਤੇ ਦਰਜ ਕੀਤਾ ਗਿਆ ਸੀਗਾ, ਔਰ ਝੂਠੇ ਮੁਕੱਦਮੇ ਦੇ ਵਿੱਚ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਕਕਾਰਾਂ ਦੀ ਬੇਦਬੀ ਕੀਤੀ ਗਈ, ਇਹਨਾਂ ਦੀ ਮਾਰਕੁੱਟ ਕੀਤੀ ਗਈ, ਅਣਮਨੁੱਖੀ ਤਸ਼ੱਦਦ ਹਟਾਇਆ ਗਿਆ। ਉਹਦੇ ਰਿਗਾਰਡਿੰਗ ਅਸੀਂ ਕੰਪਲੇਂਟ ਫਾਈਲ ਕੀਤੀ ਸੀ, ਜਿਹੜੇ ਸੰਬੰਧਿਤ ਜਿਹੜੇ ਕੰਸਰਨਡ ਆਫਿਸਰ ਸੀਗੇ ਉਸ ਦਿਨ ਰਾਤ ਨੂੰ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਸ਼ਹਿ 'ਤੇ ਇਹਨਾਂ ਦੀ ਕੁੱਟਮਾਰ ਕੀਤੀ, ਉਹਦੇ ਰਿਗਾਰਡਿੰਗ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ, ਕਿਉਂਕਿ ਪੁਲਿਸ ਨੇ ਸਾਡੀ ਕੰਪਲੇਂਟ ਲੈਣ ਨੂੰ ਮਨ੍ਹਾ ਕਰਤਾ ਸੀ, ਅਸੀਂ ਮਾਨਯੋਗ ਕੋਰਟ ਨੂੰ ਅਪਰੋਚ ਕੀਤਾ, ਉਹਦੇ 'ਚ ਕੰਪਲੇਂਟ ਫਾਈਲ ਕੀਤੀ, ਇਹਨਾਂ ਦੇ ਬਿਆਨ ਕਰਾਏ। ਉਸ ਤੋਂ ਬਾਅਦ ਉਹਨਾਂ ਦੀ ਗਾਂਹ ਜਿਹੜੇ ਉਸ ਤੋਂ ਬਾਅਦ ਜਿਹੜੇ ਬਿਆਨ ਹੋਣੇ ਆ ਉਹਨਾਂ ਵਾਸਤੇ 26-2 ਤਰੀਕ ਪਾਈ ਹੈ। ਉਹਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੈ ਜਿਹੜੇ ਸੰਬੰਧਿਤ ਹੈੱਡ ਕਾਂਸਟੇਬਲ ਕਾਂਸਟੇਬਲ ਅਤੇ IO ਨੇ ਉਹਨਾਂ 'ਤੇ ਕੀਤੀ ਜਾਊਗੀ। 26-2 ਜੱਜ ਸਾਹਿਬ ਨੇ ਅਗਲੀ ਕਾਰਵਾਈ ਵਾਸਤੇ ਡੇਟ ਰੱਖੀ। ਜਗਰਾਓ ਦੇ ਅਮਰ ਵਿਹਾਰ 'ਚ ਇੱਕ ਮਹਿਲਾ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦੇ ਦਈਏ ਕਿ ਮਹਿਲਾ ਨੂੰ ਆਪਣੇ ਘਰ 'ਚ ਇਕੱਲਾ ਵੇਖ ਕੇ ਦੋ ਲੋਕਾਂ ਨੇ ਜਬਰ ਜਨਾਹ ਦੀ ਘਟਨਾ ਨੂੰ ਅੰਜਾਮ ਦਿੱਤਾ। ਉੱਥੇ ਹੀ ਮਹਿਲਾ ਦੇ ਰਿਸ਼ਤੇਦਾਰ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਦੋਵਾਂ ਦੀ ਭਾਲ ਵੀ ਜਾਰੀ ਕੀਤੀ ਹੈ। ਇੱਕ ਲੇਡੀ ਨਾਲ ਅਮਨ ਵਿਹਾਰ ਦੇ ਵਿੱਚ ਸਿੰਗਲ ਘਰ ਹੈਗਾ, ਬੋਰ ਕਰ ਰਹੇ ਸੀਗੇ, ਉਹਨਾਂ ਨੇ ਜ਼ਿਆਦਤੀ ਕੀਤੀ ਹੈਗੀ, ਅਸੀਂ ਜੋ ਵੀ ਬਣਦੀ ਹੈ ਕਾਰਵਾਈ ਕਰ ਰਹੇ ਹਾਂ। ਬਠਿੰਡਾ 'ਚ ਸਵਾਈਨ ਫਲੂ ਦੇ ਕਰਕੇ 80 ਸਾਲ ਦੀ ਮਹਿਲਾ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਿਹਤ ਮਹਿਕਮੇ ਵੱਲੋਂ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਹਸਪਤਾਲ 'ਚ ਪੂਰੀ ਵਿਵਸਥਾ ਹੈ, ਪਰ ਬਠਿੰਡਾ ਦੇ ਸਿਵਲ ਹਸਪਤਾਲ 'ਚ ਸਵਾਈਨ ਫਲੂ ਦੇ ਵਾਰਡ 'ਚ ਵੈਂਟੀਲੇਟਰ ਦੀ ਸੁਵਿਧਾ ਤੱਕ ਨਹੀਂ ਹੈ। ਪੰਜਾਬ ਸਰਕਾਰ ਅਤੇ ਸਿਹਤ ਮਹਿਕਮੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੂਰੀ ਵਿਵਸਥਾ ਹੈ, ਪਰ ਮਰੀਜ਼ ਜੋ ਇਲਾਜ ਲਈ ਆ ਰਹੇ ਨੇ ਸੁਵਿਧਾ ਨਾ ਮਿਲਣ ਕਰਕੇ ਉਹਨਾਂ ਨੂੰ ਸਿੱਧਾ ਹੀ ਰੈਫਰ ਕਰ ਦਿੱਤਾ ਜਾ ਰਿਹਾ। ਸਵਾਈਨ ਫਲੂ ਦਾ ਸਟੇਟਸ ਰਿਵਿਊ ਕਰਨ ਲਈ ਡਿਪਟੀ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਹੁਣ ਤੱਕ ਦੇ ਸਵਾਈਨ ਫਲੂ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਟੋਟਲ ਜਿਹੜੇ ਸਵਾਈਨ ਫਲੂ ਦੇ ਜਿਹੜੇ ਕੇਸ ਹੋਏ ਨੇ ਪੋਜ਼ੀਟਿਵ ਕੇਸ, ਜਿਹਨੂੰ ਕਿ ਅਸੀਂ ਕਨਫਰਮ ਕੇਸ ਕਹਿੰਦੇ ਹਾਂ, ਉਹ 4 ਨੇ। ਪਿੰਡ ਜੇਠੂਕੇ ਤੋਂ ਇੱਕ ਕੇਸ ਹੈ, ਆਗਲੀਆ ਜਲਾਲ ਤੋਂ ਇੱਕ ਕੇਸ ਹੈ, ਇੱਧਰ ਕਮਾਲੂ ਪਿੰਡ ਹੈਗਾ ਤਲਵੰਡੀ ਸਾਬੋ ਬਲੋਕ, ਉੱਥੇ ਇੱਕ ਕੇਸ ਹੈ, ਅਤੇ ਚੌਥਾ ਕੇਸ ਜਿਹੜਾ SAS ਨਗਰ ਬਠਿੰਡਾ ਲੋਕੀ। 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਪਟਿਆਲਾ 'ਚ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। 26 ਜਨਵਰੀ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਟਿਆਲਾ ਦੇ ਪੋਲੋ ਗਰਾਊਂਡ 'ਚ ਝੰਡਾ ਲਹਿਰਾਉਣਗੇ। ਉਸੇ ਨੂੰ ਲੈ ਕੇ ਤਿਆਰੀਆਂ ਦਾ ਪੂਰਾ ਜਾਇਜ਼ਾ ਲਿਆ ਜਾ ਰਿਹਾ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੀ ਪੂਰੀ ਵਿਵਸਥਾ ਕੀਤੀ ਜਾ ਰਹੀ ਹੈ, ਜਿਸ ਕਰਕੇ ਅੱਜ ਫਾਈਨਲ ਰਿਹਰਸਲ ਦਾ ਜਾਇਜ਼ਾ ਲਿਆ। ਫਾਈਨਲ ਡੇ ਰਿਹਰਸਲ ਹੈ ਜੀ, ਇਹਦੇ ਵਿੱਚ ਜਿਹੜੀ ਕਮੀਆਂ ਆਉਂਦੀਆਂ ਉਹ ਅਸੀਂ ਦੇਖ ਰਹੇ ਹਾਂ। 26 ਨੂੰ ਜਿਹੜਾ ਸਾਡਾ ਫਾਈਨਲ ਪ੍ਰੋਗਰਾਮ ਹੈ, CM ਸਾਹਿਬ, ਆਨਰੇਬਲ CM ਸਾਹਿਬ, ਸਾਡੇ ਚੀਫ ਗੈਸਟ ਹੈਗੇ, ਜੋ ਵੀ ਕਮੀਆਂ ਹੈਗੀ, ਜੋ ਵੀ ਲੱਗਦਾ ਹੈ ਕਿ ਕੋਈ ਤਰੁੱਟੀ ਹੈਗੀ, ਉਹਨੂੰ ਅਸੀਂ ਇੱਥੇ ਦੂਰ ਕਰਾਂਗੇ, ਅਤੇ ਨਾਲ ਦੇ ਨਾਲ ਸਿਕਿਉਰਿਟੀ ਅਰੇਂਜਮੈਂਟ ਦੇ ਲਈ ਅਸੀਂ SSP ਸਾਹਿਬ ਦੇ ਨਾਲ ਕੋਂਸਟੈਂਟ ਕੋਆਰਡੀਨੇਸ਼ਨ 'ਚ ਹੈਗੇ, ਔਰ ਆਸ ਕਰਦੇ ਲੋਕ ਜਿਹੜੇ ਹੈ ਇਹਦੇ ਵਿੱਚ ਵੱਧ ਤੋਂ ਵੱਧ ਪਾਰਟੀਸਿਪੇਟ ਕਰਨ, ਲੋਕ ਆਉਣ ਅਤੇ ਦੇਖਣ ਅਤੇ ਮਾਣ ਮਹਿਸੂਸ ਕਰਨ। ਗਣਤੰਤਰ ਦਿਵਸ ਨੂੰ ਵੇਖਦੇ ਹੋਏ ਹਰ ਤਰਫ਼ ਸੁਰੱਖਿਆ ਜੋ ਹੈ ਵਧਾ ਦਿੱਤੀ ਗਈ ਹੈ। ਉੱਥੇ ਪਟਿਆਲਾ ਦੇ ਰੇਲਵੇ ਸਟੇਸ਼ਨ 'ਚ GRP ਅਤੇ RPF ਵੱਲੋਂ ਸੁਰੱਖਿਆ ਵਧਾ ਦਿੱਤੀ। ਰੇਲਵੇ ਸਟੇਸ਼ਨ 'ਤੇ ਤਲਾਸ਼ੀ ਲਈ ਜਾ ਰਹੀ ਹੈ ਅਤੇ ਆਉਣ ਜਾਣ ਵਾਲੇ ਮੁਸਾਫਿਰਾਂ ਦੇ ਸਮਾਨ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ। ਉੱਥੇ ਰਸਤੇ 'ਚ ਆਉਣ ਜਾਣ ਵਾਲੇ ਵਾਹਨਾਂ ਦੀ ਵੀ ਤਲਾਸ਼ੀ ਲੈ ਕੇ, ਤਾਂ ਕਿ ਕੋਈ ਵੀ ਘਟਨਾ 26 ਜਨਵਰੀ ਨੂੰ ਨਾ ਵਾਪਰ ਸਕੇ। देखिए, ये जो सुरक्षा के मद्देनज़र जो जायज़ा लिया जा रहा है, वो हमारे डायरेक्टर जनरल RPF श्री अरुण कुमार साहब, IG श्री संजय साहब और अम्बाला डिवीज़न के सीनियर DSC श्रीमती कमलजोत बराड़ जी के दिशा निर्देशों के अनुसार GRP और RPF दोनों मिलकर के, जैसा कि आपने खुद देखा है कि GRP की तरफ से SHO नरोत्तम सिंह और उनकी पूरी टीम और RPF की तरफ से मैं और मेरी टीम ने आकर के जो है पूरे स्टेशन की जो है फ्रिस्किंग की है, और स्टेशन पर जो जितने भी यात्री हैं उनके सामान, उनके लावारी सामान को चेक किया है, और ये जो है गणतंत्र दिवस के उपलक्ष्य में उसे और कामयाब और सुरक्षा जो है प्रदान करने के मद्देनज़र जो है ये चेकिंग की गई है।
अमृतसर च 26 जनवरी नूं लैके सुरक्षा की पूरी व्यवस्था की जा रही है। उत्थे गांधी ग्राउंड च 26 जनवरी के दिन कैबिनेट मंत्री नवजोत सिंह सिद्धू तिरंगा लहराउणगे। उत्थे प्रोग्राम नूं लैके प्रशासन वल्लों तैयारियां पूरियां कीतियां जा रही ने ते अज स्कूली बच्चियां ने फाइनल रिहर्सल की। उत्थे अमृतसर के पुलिस कमिश्नर SS श्रीवास्तव ने सुरक्षा का पूरा जायजा लिया। लुधियाना च भी 26 जनवरी नूं लैके तैयारियां पूरियां कीतियां जा रही ने। लुधियाना के गुरु नानक देव स्टेडियम च बच्चों वालों रिहर्सल की गई तो उत्थे DC प्रदीप अग्रवाल ने पूरी थां का जायजा लिया तो सुरक्षा का भी जायजा लिया। मीडिया नाल गल करते हुए कहा कि 26 जनवरी नूं सिख्या मंत्री OP सोनी झंडे की रस्म नूं अदा करनगे, इस करके सारी तैयारियों का जायजा लिया जा रहा है। 26 जनवरी जिहड़ा अपना रिपब्लिक डे हैगा उहदी तैयारियां जिहड़ियां हैगियां इस वेले स्टेडियम दे विच चल रहियां ने। अज उसका निरीक्षण जिहड़ा हैगा उह कीता गया हैगा। 26 जनवरी नूं इत्थे श्री OP सोनी जी सिख्या मंत्री जी जिहड़े हैगे पंजाब दे वो इत्थे झंडा लहराउण दी रसम जिहड़ी हैगी अदा करनगे। इहदे विच तकरीबन 2000 दे नेड़े नेड़े बच्चे जिहड़े हैगे पार्टिसिपेट कर रहे पंजाब पुलिस होमगार्ड GOG स्काउट्स वगैरह जिहड़े हैगे इहदे विच परेड दे विच हिस्सा लैणगे। तकरीबन सारी तैयारियां जिहड़ियां हैगियां उह मुकम्मल कर लईआं गईआं हन, जो कमी पेशी हैगी उह पूरी कर लई जाऊगी। छब्बी जनवरी गणतंत्र दिवस नूं लैके सुरक्षा हाई अलर्ट ते कर दी गई है। पूरे पंजाब भर च सुरक्षा नूं कड़ा कर दिता गया है ते उत्थे आउण जाण वाली गड्डियां दी चेकिंग भी की जा रही है। ਇਹ 26 ਜਨਵਰੀ ਦੇ ਮੁੱਖ ਰੱਖਦੇ ਹੋਏ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਤਾਂ ਵੈਸੇ ਵੀ ਰੂਟੀਨ 4 ਰੋਜ਼ ਹੁੰਦੀ ਹੈ, ਹੁਣ ਥੋੜ੍ਹੀ ਜ਼ਿਆਦਾ ਸਕਿਉਰਟੀ ਵਧਾਈ ਹੋਈ ਹੈ। ਆਉਣ ਜਾਣ ਵਾਲੀਆਂ ਗੱਡੀਆਂ ਅਤੇ ਸਰਕੂਲੇਟਿੰਗ ਏਰੀਆ ਚਾਰੇ ਪਾਸੇ 24 ਆਵਰਸ ਚੈਕਿੰਗ ਕੀਤੀ ਜਾ ਰਹੀ ਹੈ। ਪੰਜਾਬ ਐਕਸਪ੍ਰੈਸ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।